एक छोटा जा स्कूल हस्बैंड वाइफ वालों एक चलाया जाता वै की है ये पूरी कहानी ये स्कूल क्यों खोलना पिया सोच किमें बनी है ये चीज़ आज दे टाइम की जे मैं गल करा बंदे को अपने लिए टाइम नहीं है तुसी इन्हां बच्चों लिए टाइम कट के सोच बना के इन्हां नूं पढ़ा रहे हो नहीं ये कोई प्री प्लैंड नहीं सीगा भी हाँ जी ये चाह के या धार के ही किया गया होवे भी पहला मेरा होवे भी मन चा भी इवें करना है ये मैं कहनी अपने आप हो गया देखो इत्थे तां असीं ये पिछले साल ही शुरू किया मेरा घर इत्थे नेड़े ही है बिल्कुल ते उत्थे जगह की कमी सी उत्थे चलदा सी पहला उत्थों फिर असीं इत्थे आ गए इन्हां दी फ्री ऑफ कॉस्ट है सारा हाँ जी फिर मैं मेरी मेड़ तो नहीं लेंदी हुंदी सी फीस ते होया ए कि बाकी भी उस तरह के बच्चे आने लग गए मेरे को फिर मेरे मन च आया भी क्यों ना भी जरूरत है इन्हों है ना तो तकरीबन जेडे लेबर परिवार तो ही आते हैं बच्चे तो सरकारी स्कूलों चो माहौल भी नहीं है सो मैं लगा भी चंगा उद्दम मैं कर लेना अच्छा मैम ये सारे जो बच्चे ने सरकारी स्कूल वाले ने जी सरकारी स्कूल इन्हों चो की लगता जो तुम इतने इन्हों पढ़ाने वो भी मुफ्त पढ़ाने बड़ी गल है मैं ना एक बड़ी फनी गल है वैसे तो शायद मैं अज तक किसी इंटरव्यू नहीं की मेरी एक ही बेटी आ 10 साल की आ मैनू बच्चे बहुत चंगे लगते हैं सो मैं उदो लगता हों भी बाले सारे बच्चे होने चाहिए घर रौनक लगी रहती है फिर मैं वैसे एक दिन मेरे मन च आया भी जेडे बच्चे इन्ने फिरदे तो उन्होंने एजुकेशन रुलती फिरती है बच्चे रुलते फिरते भी जरूरी मैं जनसंख्या च वाधा करी जावा भी जेडे है भी मैं इन्हों का बेहतर नहीं कर सकती जीवन अच्छा की सुनाओगे जो मैम ने थोनू हुण तक पढ़ाया सुनाओ प्रेजेंट इंडेफिनिट सुनाओ सुनाओ वर्ब दे नाल फर्स्ट फॉर्म लगनी आ इज ई जां ईएस एस जां ईएस लगनी आ ते डूज जां डज लगना गा वाक दे अंत विच दा है दियां हन दे हन आद लगा होवे अच्छा स्कूल दे विच पढ़िया सी तुसी ए सब जो मैम पढ़ांदे ने नहीं हजे मैम ने कराया नहीं नहीं कराया स्कूल दे विच तरक्की हो गई थोड़ी है ना स्कूल नालों पहला इत्थे पढ़ लिया तुसी हां जी हुण स्कूल जाके मैडम नूं पढ़ा दियो तुसी पढ़ाओगे पढ़ा देंगे तो रोजाना ही चाहे दो ही कराव मैं वाक मैं जरूर करवानी हाँ फिर जाद्या हो तो भी असं 5-7 मिनट लाई दे भी जी जनरल नॉलेज आ जी मैंने लगता हों भी जरूरी आ है ना अपन किताबों तो थोड़ा परे हट के क्योंकि मैं इन्हों बहुत फोर्स करती हूँ भी पेपर पढ़िया करो जड़ियाँ करंट चल रही न्यूज़ उन्होंने ध्यान दया करो बट चलो हालात नहीं है पॉसीबिलिटीज़ नहीं बन पाया गा तो वह फिर मैं इन्हों दसदी हाँ भी आह मुद्दा हूँ करंट चल रहा वा दुनिया से यह कुछ वापर रहा वा गेम्स दे विच आ कुछ हो रहा सो शायद मैनू इंटरस्ट करके मैनू ये भी जानण स्कूल मेरे को सरकारी स्कूल है 80 बच्चे पढ़ते ज्यादातर तो अपन पता होंगे कि उन्होंने की लोड़ है तो उन्होंने आप की पूरी करते स्कूल जिन्हें होंगे अभी तो करते ही करते हैं हम इतने अपने को बच्चे आ रहे तो अभी आप की इन्हों कर सकते हैं मेन गेम का अभी ध्यान रखे हूँ कि गेम्स जाके जे इन चो कुछ भी सैट होना आर्मी से सैट होना पुलिस से सैट होना तो इन्होंने घर दे जून सुधर जूगी नाले इन्हों से सुधर जूगी उ साढ़े लिए पैसे नाम आ सकता जो एक छुट्टी है उदो चलो आप लंघ रहे संडे होंगे है ना लगातार दो छुट्टी होती आप ही लगन लग गया जवाक हम बनाई लिए खेड ही जो 2-3 हो गई तो मेरे घरे फिर होंगे मैडम आज ही उधर आ जाते हैं टाइम ना ही आ देखो जिवें हुण ना एक लड़की आ इत्थे आउंदी आ उहने एक दिन बनाया मैं उहदी कॉपी ते उपर देख लिया उहने डिजाइन बनाए हुए सो मैं नहीं उहनूं टोकिया मैं उहनूं उत्साहित कीता मैं कहा बेटा भी होर बना के लगे ते हाले उह 11 साल दी आ 5वीं च पढ़दी आ ते तुसीं देखो भी ये नहीं आ भी हरेक ने अफसर लग जाणा आ कोई पता नहीं किस बच्चे ने किधर नूं अपना निकलना आ किस फील्ड दे विच अपना नाम बनाउणा आ अच्छा तुसी ए ता देख ही रहे हो इन्ने सोहने डिजाइन आ ते उहने उह आप बनाई हुई कार्डबोर्ड दी देखो ओही चीज मैं पुछण ही लग्या सी हां ए हुंदी क्रिएटिविटी है ना ई 24 घंटे ओपन रहंदी है जी बिल्कुल ताला नहीं लगदा नहीं इहनूं नहीं लगदा अच्छा फिर बुक्स जांदियां नहीं गैप नहीं हुंदियां हो जांदियां वेखो किताब जिहड़ी आ वैसे कहिंदे हुंदे आ भी मैं लिख के लाया सीगा चलो भी अपनी ईमानदारी आ
देके जानी वापस तां भी नहीं देके जानी तां भी कोई एडा मसला नहीं है। इस तो दुगनिया तिगनिया किताबां मेरे कोल अंदर पईयां, जदों उत्थे घट जांदियां मैनूं पता लग जांदा भी नहीं मोड़ के जा रहे, फिर मैं उत्थे होर रख दिंदी आ। नहीं, मेरे हसबैंड गवर्नमेंट टीचर ने, शायद वह बेहतर मैनू आके दस दे होंगे भी साढ़े एजुकेशन सिस्टम थोड़ा निगार वल जा रहा, भी निगरदा जा रहा, भी ये बहुत सारिया मतलब होर चीज़ा एड ऑन करने की जरूरत है समय के हिसाब न, है ना। तो समय च तब्दीली आ रही है, तो नैचुरल जी गल है एजुकेशन सिस्टम च सुधार की बहुत वड्डी लोड़ आ, तो वह दसते रहेंदे करके सानू बड़ा हो जाता भी हाँ इतों एक कमी पेशी रही पूरा किया जा सकता वा। तो वलंटीयरस आते साढ़े को मैथ कराने स्पैशल साढ़े को टीचर आते हैं सर, वह गवर्नमेंट जॉब पर ने, उतो आके फिर साढ़े बच्चों पढ़ाते। रहमत टीवी देखने वाले तमाम स्रोतियों का निघा स्वागत है, मैं हाँ थोड़े नाल गगन शर्मा। दोस्तों मोगे शहर के मैं मौजूद हाँ इस वेले, और इत्थे एक फ्री स्कूल दे विच थानू लैके आया वा। स्कूल घट ट्यूशन सेंटर ज़्यादा वा, मेरे पिछे तुसी एक छोटी जी लाइब्रेरी देखते होवोंगे, विजुअल भी इस लाइब्रेरी दे चलते होने ने। ये लाइब्रेरी थानू दिखाण दा मतलब की है कि इस लाइब्रेरी दे विच जे तुसी नज़र मारोंगे तां अपने जेड़े देश भगत, देश नू प्यार करन वाले, जिन्हां ने देश दे लई कुर्बानियां दित्तियां, उन्हां दे बारे, उन्हां दी जीवनी दे बारे इत्थे लाइब्रेरी दे विच किताबां पईयां होईयां ने। और ये फ्री किताबां इत्थों मिलदियां ने, इत्थों पढ़ भी सकदे हो तुसी। एक छोटा जिहा स्कूल मैं कह सकदा कि हसबैंड वाइफ वल्लों एक चलाया जांदा वा। की है ये पूरी कहानी, ये स्कूल क्यों खोलना पिया, इत्थे मैं दस देना चाहुंदा कि अपने पंजाब दे जे मैं सिक्ख्या पद्धर की गल करां ते इत्थे पंजाब दे विच अद्धे नालों ज़्यादा जवाक वांझे रह जांदे ने, क्योंकि इत्थे जिहड़ियां पढ़ाईयां ने उह वाधू महंगीयां ने। तो स्कूल दे विच जदों पढ़दे ने, स्कूल दे विच कई वारी कोई चीज़ नहीं समझ लगती, फिर ट्यूशनां सेंटरां च जांदे ने, उत्थे हज़ारां दे हिसाब नाल फीसां हुंदियां ने सेंटरां दीयां। पर यह जिहड़ा एक सेंटर तुहानू दिखाण लग्गिया ये फ्री ऑफ कोस्ट चलता वा। हुण गलबात करांगे, मैम मेरे नाल मौजूद होणगे, मैम बहुत बहुत स्वागत है। रहमत, सत श्री अकाल जी। रहमत टीवी देख रहे सारे दर्शकों का स्वागत करते हैं, थैंक यू। मैम चढ़दी गल, हाँ जी बिल्कुल जी बिल्कुल। अच्छा मैम, पहला तो मैनू ये दसो भी ये स्कूल चलाउंदे नू, ये ट्यूशन सेंटर चलाउंदे नू किन्ने साल हो गए? तो देखो इत्थे तां असीं ये पिछले साल ही शुरू किया, मेरा घर इत्थे नेड़े ही है बिल्कुल, तो उत्थे जगह की कमी सी, उत्थे चलदा सी पहला, ਉੱਥੋਂ ਫਿਰ ਅਸੀਂ ਇੱਥੇ ਆ ਗਏ, ਬੱਚੇ ਵੱਧ ਗਏ ਸਾਡੇ। ਸੋਚ ਕਿਵੇਂ ਬਣੀ ਏ ਇਹ ਚੀਜ਼? ਅੱਜ ਦੇ ਟਾਈਮ ਦੀ ਜੇ ਮੈਂ ਗੱਲ ਕਰਾਂ, ਬੰਦੇ ਕੋਲ ਆਪਣੇ ਲਈ ਟਾਈਮ ਨਹੀਂ ਹੈਗਾ, ਤੁਸੀਂ ਇਹਨਾਂ ਬੱਚਿਆਂ ਲਈ ਟਾਈਮ ਕੱਢ ਕੇ ਸੋਚ ਬਣਾ ਕੇ ਇਹਨਾਂ ਨੂੰ ਪੜ੍ਹਾ ਰਹੇ ਹੋ? ਨਹੀਂ, ਇਹ ਕੋਈ ਪ੍ਰੀ ਪਲੈਨਡ ਨਹੀਂ ਸੀਗਾ ਵੀ ਹਾਂਜੀ ਇਹ ਚਾਹ ਕੇ ਜਾਂ ਧਾਰ ਕੇ ਹੀ ਕੀਤਾ ਗਿਆ ਹੋਵੇ ਵੀ ਪਹਿਲਾਂ ਮੇਰਾ ਹੋਵੇ ਵੀ ਮਨ ਚ ਵੀ ਇਵੇਂ ਕਰਨਾ ਆ, ਇਹ ਮੈਂ ਕਹਿੰਦੀ ਆਪਣੇ ਆਪ ਹੋ ਗਿਆ। ਹੋਇਆ ਕਿ ਮੇਰੇ ਕੋਲ ਮੇਰੀ ਮੇਡ ਆਉਂਦੀ ਸੀਗੀ, ਉਹਦੇ ਬੱਚੇ ਆ ਜਾਂਦੇ ਸੀ ਪੜ੍ਹਨ। ਉਸ ਤੋਂ ਪਹਿਲਾਂ ਮੈਂ ਕਾਲਜ ਦੇ ਵਿੱਚ ਲੈਕਚਰਰ ਸੀਗੀ, ਮੇਰੇ ਕੋਲ ਬੀ ਐੱਸ ਸੀ ਬੀ ਸੀ ਏ ਦੇ ਸਟੂਡੈਂਟਸ ਆਉਂਦੇ ਹੁੰਦੇ ਸੀ ਪੜ੍ਹਨ, ਅਤੇ ਮੈਂ ਮੇਰੇ ਮੇਡ ਦੇ ਬੱਚਿਆਂ ਤੋਂ ਤਾਂ ਫਿਰ ਕੀ ਟਿਊਸ਼ਨ ਫੀਸ ਲੈਣੀ ਸੀਗੀ। ਸੋ ਹੋਇਆ ਕੀ ਕਿ ਹੌਲੀ ਹੌਲੀ ਜਿਸ ਤਰ੍ਹਾਂ ਸਾਨੂੰ ਸਾਰਿਆਂ ਨੂੰ ਪਤਾ ਕਿ ਵਿਦੇਸ਼ਾਂ ਦਾ ਰੁਝਾਨ ਜ਼ਿਆਦਾ ਵੱਧ ਗਿਆ, ਹੈ ਨਾ, ਅਤੇ ਕਾਲਜਸ ਦੇ ਵਿੱਚ ਸਟੂਡੈਂਟਸ ਘਟਣੇ ਸ਼ੁਰੂ ਹੋ ਗਏ, ਅਤੇ ਉਹ ਬੱਚੇ ਵੀ ਥੋੜ੍ਹਾ ਘੱਟ ਗਏ, ਇੰਟਰਸਟ ਘੱਟ ਗਿਆ, ਅਤੇ ਉਹ ਮੈਂ ਲਗਭਗ ਹਟਾ ਹੀ ਦਿੱਤੇ, ਅਤੇ ਇਹ ਬੱਚੇ ਮੇਰੇ ਕੋਲ ਵੱਧ ਗਏ। ਸੋ ਇਸ ਤਰ੍ਹਾਂ ਇਹ ਸਿਲਸਿਲਾ ਸ਼ੁਰੂ ਹੋਇਆ। ਮਤਲਬ ਪਹਿਲਾਂ ਵੱਡੇ ਬੱਚੇ ਆਉਂਦੇ ਹੁੰਦੇ ਸੀ ਤੁਹਾਡੇ ਕੋਲ? ਮੇਰੇ ਉਹ ਨਹੀਂ, ਉਹ ਬਿਨਾਂ ਫੀਸ ਤੋਂ ਨਹੀਂ ਸੀ, ਉਹ ਤਾਂ ਅਸੀਂ ਫੀਸ ਲੈ ਕੇ ਮੈਂ ਪੜ੍ਹਾਉਂਦੀ ਹੁੰਦੀ ਸੀ ਜੀ ਬਿਲਕੁਲ। ਅੱਛਾ, ਇਹਨਾਂ ਦੀ ਫ੍ਰੀ ਆਫ ਕੋਸਟ ਹੈ ਸਾਰਾ? ਹਾਂਜੀ, ਫਿਰ ਮੈਂ ਉਹ ਮੇਰੀ ਮੇਡ ਤੋਂ ਮੇਡ ਦੇ ਤੋਂ ਨਹੀਂ ਲੈਂਦੀ ਹੁੰਦੀ ਸੀ ਫੀਸ, ਅਤੇ ਹੋਇਆ ਇਹ ਕਿ ਬਾਕੀ ਵੀ ਉਸ ਤਰ੍ਹਾਂ ਦੇ ਬੱਚੇ ਆਉਣ ਲੱਗ ਗਏ ਮੇਰੇ ਕੋਲ, ਫਿਰ ਮੇਰੇ ਮਨ 'ਚ ਆਇਆ ਵੀ ਕਿਉਂ ਨਾ, ਵੀ ਜ਼ਰੂਰਤ ਆ ਇਹਨਾਂ ਨੂੰ ਤਾਂ, ਹੈ ਨਾ, ਅਤੇ ਤਕਰੀਬਨ ਜਿਹੜੇ ਲੇਬਰ ਪਰਿਵਾਰਾਂ ਤੋਂ ਹੀ ਆਉਂਦੇ ਨੇ ਬੱਚੇ, ਅਤੇ ਸਰਕਾਰੀ ਸਕੂਲਾਂ 'ਚੋਂ ਮਾਹੌਲ ਵੀ ਨਹੀਂ ਹੈਗਾ, ਸੋ ਮੈਨੂੰ ਲੱਗਾ ਵੀ ਚੰਗਾ ਉੱਦਮ ਆ ਮੈਨੂੰ ਕਰ ਲੈਣਾ। ਅੱਛਾ ਮੈਮ, ਇਹ ਸਾਰੇ ਜਿਹੜੇ ਬੱਚੇ ਨੇ ਸਰਕਾਰੀ ਸਕੂਲ ਵਾਲੇ ਨੇ? ਜੀ, ਸਰਕਾਰੀ ਸਕੂਲ। ਪ੍ਰਾਈਵੇਟ ਤੋਂ ਵੀ ਕੋਈ ਆਉਂਦਾ? ਨਹੀਂ, ਦੋ ਕੁ ਬੱਚੇ ਹੈਗੇ ਆ ਵੀ ਉਹਨਾਂ ਦੇ ਘਰ ਦੀ ਕੰਡੀਸ਼ਨ ਥੋੜ੍ਹੀ ਨਹੀਂ ਹੈਗੀ ਉੱਨੀ ਵੀ ਉਹ ਕਰ ਸਕਣ, ਵੈਸਾ ਹਰ ਕੋਈ ਮਾੜਾ ਜਿਹਾ ਵੀ ਸਰਦਾ ਘਰ ਆ ਤਾਂ ਉਹਨਾਂ ਨੂੰ ਇਹ ਆ ਵੀ ਚਲੋ ਅਸੀਂ ਇਹਨੂੰ ਪ੍ਰਾਈਵੇਟ 'ਚ ਪਾਈਏ ਬੱਚੇ ਨੂੰ, ਹੈ ਨਾ। ਹਾਲਾਂਕਿ ਸਰਕਾਰੀ ਵੀ ਹੁਣ ਕੁਛ ਕੁ ਐਜੂਕੇਸ਼ਨ ਦੇ ਵਿੱਚ ਸੁਧਾਰ ਹੋ ਰਿਹਾ ਸਿਸਟਮ ਦੇ ਵਿੱਚ, ਅਤੇ ਹੋਪ ਸੋ ਕਿ ਬੱਚੇ ਥੋੜ੍ਹੇ ਪੇਰੈਂਟਸ ਵੀ ਥੋੜ੍ਹੇ ਹੋ ਰਹੇ ਨੇ, ਅਵੇਅਰ ਹੋ ਰਹੇ ਨੇ, ਸੋ ਆਉਣ ਵਾਲਾ ਸਮਾਂ ਚੰਗਾ। ਕਿੰਨੇ ਬੱਚੇ ਆਉਂਦੇ ਨੇ ਤੁਹਾਡੇ ਕੋਲ ਇੱਥੇ ਰੋਜ਼ਾਨਾ ਪੜ੍ਹਨ? ਦੇਖੋ ਸਾਡੇ ਕੋਲ ਟਾਈਮ ਸ਼ਿਫਟਿੰਗ ਦੀ ਬੜੀ ਹੁਣ ਜਿਵੇਂ ਹਨੇਰਾ ਹੋਇਆ ਹੋਇਆ ਵਾ, ਮੇਰਾ ਮੈਨੂੰ ਜਿਹੜਾ ਸਕੂਲ ਲੱਗਦਾ ਗੋਦੇਵਾਲਾ ਸਰਕਾਰੀ ਸਕੂਲ, ਉੱਥੇ ਟਾਈਮ ਸ਼ਿਫਟਿੰਗ ਦਾ ਰੌਲਾ ਆ, ਡਬਲ ਸ਼ਿਫਟ ਦੇ ਵਿੱਚ ਸਕੂਲ ਲੱਗਦਾ ਆ, ਸ਼ਾਮ ਵਾਲਾ ਸਕੂਲ ਆ ਜਿਹੜਾ ਉਹ 5:30 ਖਤਮ ਹੁੰਦਾ, 5:30 ਮੇਰੇ ਕੋਲ ਬੱਚੇ ਆਉਂਦੇ ਆ।
ਤੇ ਜਦੋਂ ਦਿਨ ਦੂਜਾ ਗਰਮੀਆਂ ਦੇ ਹੁੰਦੇ ਉਦੋਂ ਤਾਂ ਸਾਡੇ ਕੋਲੇ 50 ਦੇ ਕਰੀਬ ਬੱਚੇ ਹੁੰਦੇ ਹੁਣ ਦੂਰ ਵਾਲਿਆਂ ਦਾ ਆਉਣਾ ਔਖਾ ਹੋ ਜਾਂਦਾ ਸਿਰਫ ਮੇਰੇ ਨੇੜੇ ਨੇੜੇ ਵਾਲੇ ਬੱਚੇ ਆਉਂਦੇ ਫਿਰ ਵੀ ਸਾਡੇ ਕੋਲੇ 40-45 ਬੱਚੇ ਹੁੰਦੇ ਹਾਂਜੀ ਰੈਗੂਲਰ ਆਉਂਦੇ ਨੇ ਜੀ ਬਿਲਕੁਲ ਬਿਨਾਂ ਪੜਨ ਦੇ ਵਿੱਚ ਫਿਰ ਕਿਵੇਂ ਨੇ ਬੱਚੇ ਦੇਖੋ ਪੈ ਰਿਹਾ ਫਰਕ ਬਟ ਬਹੁਤ ਬੱਚੇ ਇੰਟੈਲੀਜੈਂਟ ਵੀ ਹੈਗੇ ਆ ਜਿੱਦਾਂ ਉਹ ਲੜਕੀ ਬੈਠੀ ਆ ਮੁਸਕਾਨ ਹੈ ਫਸਟ ਇਹਨਾਂ ਚੋਂ ਕੋਈ ਕੁਝ ਸੁਣਾਉਣਾ ਚਾਹੇ ਸਾਨੂੰ ਤੇ ਉਠਾ ਕੇ ਤੁਸੀਂ ਇੱਕ ਵਾਰੀ ਕਰਵਾ ਦਿਓ ਟਿਊਸ਼ਨ ਲੱਗੀ ਲੱਗਦਾ ਤਾਂ ਬਈ ਪੜਨ ਦੇ ਵਿੱਚ ਤੇਜ਼ ਹੀ ਆ ਮੈਨੂੰ ਇਹ ਮੁੰਡਾ ਅੱਛਾ ਵੀਰੇ ਕੀ ਨਾਮ ਹੈ ਏਕਮਜੋਤ ਸਿੰਘ ਕਰਾਏ ਏਕਮਜੋਤ ਸਿੰਘ ਫਿਰ ਮੈਮ ਕੀ ਕੀ ਪੜਾਉਂਦੇ ਨੇ ਤੁਹਾਨੂੰ ਸਾਰਾ ਕੁਝ ਪੜਾਉਂਦੇ ਆਲ ਸਬਜੈਕਟ ਹਾਂਜੀ ਪੜਦੇ ਵੀ ਹੋ ਹਾਂਜੀ ਅੱਛਾ ਮੈਡਮ ਮਾਰਦੇ ਵੀ ਨੇ ਹਾਂਜੀ ਮਾਰਦੇ ਵੀ ਨੇ ਮਾਰਨਗੇ ਜਦੋਂ ਨਹੀਂ ਪੜਾਂਗੇ ਤਾਂ ਫਿਰ ਕੀ ਬਾਤ ਹੈ ਉਦਾਂ ਪਿਆਰ ਨਾਲ ਰੱਖਦੇ ਨੇ ਹਾਂਜੀ ਅੱਛਾ ਕੋਈ ਦਿੱਕਤ ਆਂਦੀ ਹੈ ਇੱਥੇ ਪੜਦੇ ਨਹੀਂ ਨਹੀਂ ਅੱਛਾ ਕੀ ਸੁਣਾਉਂਗੇ ਜੋ ਮੈਮ ਨੇ ਤੁਹਾਨੂੰ ਹੁਣ ਤੱਕ ਪੜਾਇਆ ਆਵਾਂਗੇ ਸੁਣਾਓ ਪ੍ਰੈਜ਼ੈਂਟ ਉਹ ਇਨਡੈਫੀਨੇਟ ਬੜਾ ਸੁਣਾਓ ਸੁਣਾਓ ਵਰਬ ਪਹਿਲੇ ਵਰਬ ਦੇ ਨਾਲ ਫਸਟ ਫਾਰਮ ਲੱਗਣੀ ਆ ਇਸ ਜਾਂ ਈਐਸ ਲੱਗਣੀ ਆ ਤੇ ਡੂ ਜਾਂ ਡਜ਼ ਲੱਗਣਾ ਗਾ ਵਾਕ ਦੇ ਅੰਤ ਵਿੱਚ ਦਾ ਹੈ ਦੀਆਂ ਹਨ ਦੇ ਹਨ ਆਦਿ ਲੱਗਾ ਹੋਵੇ ਅੱਛਾ ਸਕੂਲ ਦੇ ਵਿੱਚ ਪੜ੍ਹਿਆ ਸੀ ਤੁਸੀਂ ਇਹ ਸਭ ਜੋ ਮੈਮ ਪੜਾਉਂਦੇ ਨੇ ਨਹੀਂ ਹਜੇ ਮੈਮ ਨੇ ਕਰਾਇਆ ਨਹੀਂ ਕਰਾਇਆ ਸਕੂਲ ਦੇ ਵਿੱਚ ਫਿਰ ਤਰੱਕੀ ਹੋ ਗਈ ਤੁਹਾਡੀ ਹੈ ਨਾ ਸਕੂਲ ਨਾਲੋਂ ਪਹਿਲਾਂ ਇੱਥੇ ਪੜ੍ਹ ਲਿਆ ਤੁਸੀਂ ਹਾਂਜੀ ਹੁਣ ਸਕੂਲ ਜਾ ਕੇ ਮੈਡਮ ਨੂੰ ਪੜ੍ਹਾ ਦਿਓ ਤੁਸੀਂ ਪੜਾਉਂਗੇ ਪੜਾ ਦਾਂਗੇ ਅੱਛਾ ਮੈਮ ਨੂੰ ਕੀ ਕਹਿਣਾ ਚਾਹੋਗੇ ਦੇਖੋ 1 ਸਾਲ ਹੋ ਗਿਆ ਤੁਹਾਨੂੰ ਇੱਥੇ ਪੜ੍ਹਦੇ ਨੂੰ ਹੈ ਨਾ ਕੀ ਕਹਿਣਾ ਚਾਹੋਗੇ ਇੰਨਾ ਚੰਗਾ ਵਧੀਆ ਪੜਾਉਂਦੇ ਨੇ ਮੈਮ ਹਾਂਜੀ ਕੀ ਕਹੋਗੇ ਫਿਰ ਮੈਮ ਨੂੰ ਅਸੀਂ ਧੰਨਵਾਦ ਹੀ ਕਰਾਂਗੇ ਕਿ ਵਧੀਆ ਪੜਾਉਂਦੇ ਆ ਅੱਛਾ ਹੋਰ ਕਿੰਨੇ ਯਾਰ ਮਿੱਤਰ ਆਉਂਦੇ ਨੇ ਤੁਹਾਡੇ ਇੱਥੇ ਆਉਂਦੇ ਆ 3-4 ਆਉਂਦੇ ਨੇ 3-4 ਆਉਂਦੇ ਨੇ ਹੋਰ ਵੀ ਲੈ ਕੇ ਆਉਂਗੇ ਫਿਰ ਹਾਂਜੀ ਅੱਛਾ ਕਿੱਥੋਂ ਆਨੇ ਕਿੱਥੋਂ ਨੇੜੇ ਹੋ ਦੂਰੋਂ ਕਿੱਥੋਂ ਇੱਥੇ ਨੇੜੇ ਪਾਰਕ ਕੋਲੋਂ ਆਨੇ ਅੱਛਾ ਮੈਮ ਜਦੋਂ ਇਹ ਬੱਚੇ ਆਏ ਸੀਗੇ ਤੇ ਕਿੱਦਾਂ ਦਾ ਇਹ ਹਾਲਾਤ ਸੀਗੇ ਬੱਚਿਆਂ ਦੇ ਪੜਨ ਦੇ ਵਿੱਚ ਖਾਸ ਕਰ ਤੁਰ ਕਿੱਦਾਂ ਦੇ ਸੀਗੇ ਤੇ ਹੁਣ ਕੀ ਆ ਰਿਜ਼ਲਟ ਦੇਖੋ ਫਰਕ ਪੈਂਦਾ ਹੈ ਹਨਾ ਤਾਂ ਪ੍ਰੈਕਟਿਸ ਮੇਕਸ ਪਰਫੈਕਟ ਹਨਾ ਮੈਂ ਮੈਨ ਵਰਡ ਤਾਂ ਨਹੀਂ ਯੂਜ਼ ਕਰੂੰਗੀ ਇਹਦੇ ਵਿੱਚ ਤੇ ਗੱਲ ਇਹ ਆ ਵੀ ਹੌਲੀ ਹੌਲੀ ਫਰਕ ਪੈ ਰਿਹਾ ਵਾ ਤੇ ਇਹਨਾਂ ਨੂੰ ਰੋਜ਼ਾਨਾ ਮੈਂ ਟੈਂਸਿਸ ਕਰਾਉਣ ਦਾ ਮਕਸਦ ਸਿਰਫ ਇਹ ਨਹੀਂ ਭੁੱਲ ਜਾਂਦੇ ਆ ਹਨਾ ਤੇ ਉਹ ਰੋਜ਼ਾਨਾ ਹੀ ਚਾਹੇ 2 ਹੀ ਕਰਾਵਾਂ ਮੈਂ ਵਾਕ ਮੈਂ ਜ਼ਰੂਰ ਕਰਾਉਣੀ ਆ ਫਿਰ ਜਾਂਦਿਆਂ ਹੋਇਆਂ ਤੋਂ ਵੀ ਅਸੀਂ 5-7 ਮਿੰਟ ਲਾਈਦੇ ਆ ਵੀ ਜਿਹੜੀ ਜਨਰਲ ਨੌਲੇਜ ਆ ਜਿਹੜੀ ਮੈਨੂੰ ਲੱਗਦਾ ਹੁੰਦਾ ਵੀ ਜ਼ਰੂਰੀ ਆ ਹਨਾ ਆਪਣੀਆਂ ਕਿਤਾਬਾਂ ਤੋਂ ਥੋੜ੍ਹਾ ਪਰੇ ਹਟ ਕੇ ਕਿਉਂਕਿ ਮੈਂ ਇਹਨਾਂ ਨੂੰ ਬਹੁਤ ਫੋਰਸ ਕਰਦੀ ਹੁੰਦੀ ਹਾਂ ਵੀ ਪੇਪਰ ਪੜ੍ਹਿਆ ਕਰੋ ਜਿਹੜੀਆਂ ਕਰੰਟ ਚੱਲ ਰਹੀਆਂ ਨਿਊਜ਼ ਉਹਨਾਂ 'ਤੇ ਧਿਆਨ ਦਿਆ ਕਰੋ ਬਟ ਚਲੋ ਹਾਲਾਤ ਨਹੀਂ ਆ ਪੋਸੀਬਿਲਿਟੀਜ਼ ਨਹੀਂ ਬਣ ਪਾਉਂਦੀਆਂ ਗੀਆਂ ਅਤੇ ਉਹ ਫਿਰ ਮੈਂ ਇਹਨਾਂ ਨੂੰ ਦੱਸਦੀ ਹਾਂ ਵੀ ਆਹ ਮੁੱਦਾ ਹੁਣ ਕਰੰਟ ਚੱਲ ਰਿਹਾ ਵਾ ਦੁਨੀਆ 'ਤੇ ਇਹ ਕੁਛ ਵਾਪਰ ਰਿਹਾ ਵਾ ਗੇਮਸ ਦੇ ਵਿੱਚ ਆਹ ਕੁਛ ਹੋ ਰਿਹਾ ਸੋ ਸ਼ਾਇਦ ਮੈਨੂੰ ਇੰਟਰਸਟ ਕਰਕੇ ਮੈਨੂੰ ਇਹ ਵੀ ਜਾਣਨ ਅੱਛਾ ਇੱਕ ਵੱਡਾ ਸਵਾਲ ਹੈ ਹਰ ਕੋਈ ਆਪਣਾ ਆਪਣਾ ਫਾਇਦਾ ਲੋਚਦਾ ਅੱਜ ਦੇ ਟਾਈਮ ਦੇ ਵਿੱਚ ਹੈ ਨਾ ਜੇ ਕੋਈ ਚੀਜ਼ ਕਰ ਰਿਹਾ ਵੀ ਮੈਨੂੰ ਉਹਦੇ ਤੋਂ ਫਾਇਦਾ ਮੈਂ ਤਾਂ ਕਰਨੀ ਆ ਉਹ ਚੀਜ਼ ਜੇ ਅੱਜ ਦੇ ਟਾਈਮ ਤੁਹਾਨੂੰ ਇਹਨਾਂ 'ਚੋਂ ਕੀ ਲੱਭਦਾ ਜੋ ਤੁਸੀਂ ਇੱਥੇ ਇਹਨਾਂ ਨੂੰ ਪੜ੍ਹਾਉਂਦੇ ਹੋ ਉਹ ਵੀ ਮੁਫਤ ਪੜ੍ਹਾਉਂਦੇ ਹੋ ਵੱਡੀ ਗੱਲ ਇਹ ਆ ਮੈਂ ਨਾ ਇੱਕ ਬੜੀ ਫਨੀ ਗੱਲ ਆ ਵੈਸੇ ਤਾਂ ਸ਼ਾਇਦ ਮੈਂ ਅੱਜ ਤੱਕ ਕਿਸੇ ਇੰਟਰਵਿਊ ਦੇ ਵਿੱਚ ਨਹੀਂ ਕੀਤੀ ਮੇਰੀ ਇੱਕੋ ਹੀ ਬੇਟੀ ਆ 10 ਸਾਲ ਦੀ ਆ ਉਹ ਮੈਨੂੰ ਬੱਚੇ ਬਹੁਤ ਚੰਗੇ ਲੱਗਦੇ ਆ ਸੋ ਮੈਨੂੰ ਉਦੋਂ ਲੱਗਦਾ ਹੁੰਦਾ ਸੀਗਾ ਵੀ ਬਾਹਲੇ ਸਾਰੇ ਬੱਚੇ ਹੋਣੇ ਚਾਹੀਦੇ ਘਰੇ ਰੌਣਕ ਲੱਗੀ ਰਹਿੰਦੀ ਆ ਫਿਰ ਮੈਂ ਵੈਸੇ ਇੱਕ ਦਿਨ ਮੇਰੇ ਮਨ 'ਚ ਆਇਆ ਵੀ ਜਿਹੜੇ ਬੱਚੇ ਇੰਨੇ ਫਿਰਦੇ ਆ ਅਤੇ ਉਹਨਾਂ ਦੀ ਐਜੂਕੇਸ਼ਨ ਰੁਲਦੀ ਫਿਰਦੀ ਆ ਬੱਚੇ ਰੁਲਦੇ ਫਿਰਦੇ ਆ ਵੀ ਜ਼ਰੂਰੀ ਮੈਂ ਜਨਸੰਖਿਆ 'ਚ ਵਾਧਾ ਕਰੀ ਜਾਵਾਂ ਵੀ ਜਿਹੜੇ ਹੈਗੇ ਆ ਵੀ ਮੈਂ ਇਹਨਾਂ ਦਾ ਬਿਹਤਰ ਨਹੀਂ ਕਰ ਸਕਦੀ ਜੀਵਨ ਤੁਸੀਂ ਯਕੀਨ ਕਰਿਓ ਮੈਂ ਨਾ ਇੱਥੇ ਸਾਡੇ ਨੇੜੇ ਹੀ ਸਿਨੇਮਾ ਬਣਿਆ ਹੋਇਆ ਉਹਦੇ ਨਾਲ ਨਾ ਝੌਂਪੜੀਆਂ 'ਚ ਰਹਿੰਦੇ ਬੱਚੇ ਹੋਰ ਸਟੇਟ ਦੇ ਨੇ ਉਹ ਅਤੇ ਉੱਥੇ 2 ਬੱਚਿਆਂ ਦੀ ਮੈਂ ਸਟੱਡੀ ਅਡੋਪਟ ਕਰ ਲਈ ਪਿਛਲੇ ਸਾਲ ਦੀ ਗੱਲ ਆ ਇਹ ਮੈਂ ਸਟੱਡੀ ਅਡੋਪਟ ਕਰ ਲਈ ਉਹਨਾਂ ਦਾ ਮੇਰੇ ਕੋਲ ਥੋੜ੍ਹਾ ਆਉਣਾ ਜਾਣਾ ਔਖਾ ਕਿਉਂਕਿ ਦੂਰ ਰਹਿ ਜਾਂਦਾ ਹੈ ਨਾ ਬਾਕੀ ਹਨੇਰਾ ਹੋ ਜਾਂਦਾ ਸਾਨੂੰ ਇੱਥੇ ਅਤੇ ਮੈਂ 2 ਬੱਚਿਆਂ ਦੀ ਸਟੱਡੀ ਅਡੋਪਟ ਕਰ ਲਈ ਅਤੇ ਮੈਂ ਹੁਣ ਉੱਥੇ ਝੌਂਪੜੀਆਂ 'ਚ ਜਾਂਦੀ ਰਹਿੰਦੀ ਹਾਂ ਚਾਹੇ ਕੋਈ ਬਰਥਡੇ ਸੈਲੀਬ੍ਰੇਟ ਕਰਨਾ ਚਾਹੇ ਉਹਨਾਂ ਨੂੰ ਹੀ ਦੇਖਣ ਉਹਨਾਂ ਨੂੰ ਕਾਪੀਆਂ ਕਿਤਾਬਾਂ ਹੋਰ ਲੋੜੀਂਦਾ ਸਮਾਨ ਦੇਣ ਸਟੱਡੀ ਨਾਲ ਅਤੇ ਉੱਥੋਂ ਦੇਖ ਬਾਕੀ ਬੱਚੇ ਵੀ ਦੇਖਦੇ ਹੁੰਦੇ ਸੀ ਵੀ ਆਂਟੀ ਆਉਂਦੀ ਆ ਉਹਨਾਂ ਕੋਲ ਹੀ ਜਾਂਦੀ ਆ ਯਕੀਨ ਮੰਨੋ ਉੱਥੋਂ 5 ਬੱਚੇ ਹੋਰ ਪੜ੍ਹਨ ਲੱਗੇ ਟੋਟਲ ਉੱਥੇ 7 ਬੱਚੇ ਹੋ ਗਏ ਹੁਣ ਉਹ 7 ਮੇਰੀ ਰਿਸਪੋਂਸੀਬਿਲਿਟੀ ਆ
ਸੋ ਮੈਨੂੰ ਉਹਦੇ 'ਚ ਕੁਛ ਔਖਾ ਵੀ ਨਹੀਂ ਲੱਗਦਾ। ਸਰਕਾਰੀ ਸਕੂਲ 'ਚ ਪੜ੍ਹਦੇ ਆ, ਸਰਕਾਰੀ ਸਕੂਲਾਂ ਦੀਆਂ ਫੀਸਾਂ ਜਾਂ ਕੋਈ ਖਰਚਾ ਤਾਂ ਹੈ ਹੀ ਨਹੀਂਗਾ। ਸੋ ਮੈਨੂੰ ਲੱਗਦਾ ਹੁੰਦਾ ਵੀ ਜੇ ਇਸ ਤਰ੍ਹਾਂ ਦਾ ਉਪਰਾਲਾ ਕੋਈ ਕਰਨਾ ਚਾਹੇ ਤਾਂ ਹੋ ਸਕਦਾ। ਦੇਖੋ ਦੇਖੀ ਬੱਚੇ ਰੀਸੋ ਰੀਸ ਹੀ ਲੱਗ ਗਏ, ਸਿਰਫ ਉਹਨਾਂ ਦਾ ਕਿਤਾਬਾਂ ਕਾਪੀਆਂ ਦਾ ਜਾਂ ਪੈਨਸਲ ਇਹ ਸਟੇਸ਼ਨਰੀ ਦਾ ਖਰਚਾ ਹੈ ਜਾਂ ਫਿਰ ਕਿੱਟ ਵਗੈਰਾ ਦਾ ਖਰਚਾ, ਹੋਰ ਤਾਂ ਕੁਛ ਹੈ ਵੀ ਨਹੀਂਗਾ। ਹਾਂ ਜਦੋਂ ਹੁਣ ਜਿਵੇਂ ਉਹਨਾਂ ਦੇ ਚੰਗੇ ਨੰਬਰ ਆਏ, ਮੈਂ ਲਗਾਤਾਰ 2 ਦਿਨ ਗਈ ਹਾਂ ਹੁਣ ਦਿਵਾਲੀ 'ਤੇ ਵੀ, ਉਸ ਤੋਂ 1 ਦਿਨ ਬਾਅਦ 'ਚ ਵੀ, ਤਾਂ ਮੈਨੂੰ ਉਹਨਾਂ ਨੂੰ ਪੁੱਛਦੀ ਵੀ ਰਹਿੰਦੀ ਹਾਂ ਵੀ ਕੀ ਹੈਗਾ ਆ ਪੜ੍ਹਾਈ ਦੇ ਵਿੱਚ ਚੰਗੇ ਨੰਬਰ ਆਏ ਤਾਂ ਮੈਨੂੰ ਕੁਛ ਨਾ ਕੁਛ ਦਿਓ ਨਹੀਂ ਹੁੰਦੀ, ਇੰਨੇ ਨਾਲ ਖੁਸ਼ ਹੋ ਜਾਂਦੇ, ਦੂਜੇ ਵੀ ਉਤਸ਼ਾਹਿਤ ਹੋ ਜਾਂਦੇ ਨਾਲ ਵਾਲੇ ਵੀ। ਅੱਛਾ ਮੈਮ, ਪੜ੍ਹਾਈ ਦੇ ਨਾਲ ਨਾਲ ਹੋਰ ਕੀ ਬੱਚਿਆਂ ਨੂੰ ਇੱਥੇ ਸਿਖਾਇਆ ਜਾਂਦਾ? ਦੇਖੋ ਅਸੀਂ ਗੇਮਸ ਰੱਖਿਆ ਹੋਇਆ ਨਾਲ, ਹੈ ਨਾ, ਅਤੇ ਸਮੇਂ ਸਮੇਂ 'ਤੇ ਕਰਾਉਂਦੇ ਰਹਿੰਦੇ ਹਾਂ। ਅਗਲੇ ਮੰਥ ਵੀ ਸਾਡਾ ਪਲੈਨ ਆ ਕਿ ਅਸੀਂ ਪੁਰਾਤਨ ਖੇਡਾਂ ਕਰਾ ਰਹੇ ਹਾਂ, ਪੰਜਾਬ ਦੀਆਂ ਪੁਰਾਤਨ ਖੇਡਾਂ ਜਿਹੜੀਆਂ ਉਹ ਕਰਵਾ ਰਹੇ ਹਾਂ, ਅਤੇ ਬਾਕੀ ਖੇਡਦੇ ਆ ਇਹ ਸੈਟਰਡੇ ਨੂੰ ਬਾਲ ਸਭਾ ਲੱਗਦੀ ਆ। ਅੱਛਾ ਮੈਮ, ਇੱਕ ਮੈਂ ਚੀਜ਼ ਹੋਰ ਪੁੱਛਣਾ ਚਾਹੂੰਗਾ। ਸਟਾਰਟਿੰਗ ਦੇ ਵਿੱਚ ਇੱਕ ਲਾਇਬ੍ਰੇਰੀ ਦੇਖੀ ਮੈਂ ਛੋਟੀ, ਮੈਂ ਸਟਾਰਟਿੰਗ ਹੀ ਉੱਥੋਂ ਕੀਤੀ ਆ। ਉਹਦੇ ਵਿੱਚ ਜਿਹੜੀ ਬੁੱਕਸ ਨੇ, ਅਸੀਂ ਆਮ ਤੌਰ 'ਤੇ ਲਾਇਬ੍ਰੇਰੀਜ਼ ਦੇ ਵਿੱਚ ਵੱਡੀਆਂ ਵੱਡੀਆਂ ਕਿਤਾਬਾਂ ਇੰਗਲਿਸ਼ ਦੀਆਂ ਪਈਆਂ ਹੁੰਦੀਆਂ ਜਾਂ ਹੋਰ ਨਾਵਲ ਪਏ ਹੁੰਦੇ ਨੇ ਉਹ ਦੇਖਦੇ ਹਾਂ। ਇਹਦੇ 'ਚ ਉਹ ਨੇ ਜਿਹੜੇ ਦੇਸ਼ ਨੂੰ ਪਿਆਰ ਕਰਦੇ ਸੀਗੇ, ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀਆਂ ਕੀਤੀਆਂ, ਇਹ ਰੱਖਣ ਦਾ ਕੀ ਫਿਰ ਰੀਜ਼ਨ ਬਣਿਆ ਜਾਂਦਾ? ਮੇਰੇ 'ਤੇ ਆਪਦੇ 'ਤੇ ਬਹੁਤ ਅਸਰ ਆ ਇਹਨਾਂ ਚੀਜ਼ਾਂ ਦਾ। ਮੈਂ ਬਹੁਤ ਕਿਤਾਬਾਂ ਪੜ੍ਹਦੀ ਹਾਂ, ਅਤੇ ਮੈਂ ਜ਼ਿਆਦਾਤਰ ਫਰੀਡਮ ਫਾਈਟਰਸ ਦੀਆਂ ਪੜ੍ਹਦੀ ਹਾਂ। ਤੁਸੀਂ ਜੇ ਉੱਧਰ ਕੈਮਰਾ ਪੈਨ ਕਰੋਗੇ ਤਾਂ ਤੁਸੀਂ ਦੇਖੋਗੇ ਤਕਰੀਬਨ ਤਸਵੀਰਾਂ ਲੱਗੀਆਂ ਹੋਈਆਂ ਜੀ, ਉਹ ਜ਼ਿਆਦਾਤਰ ਫਰੀਡਮ ਫਾਈਟਰਸ ਜਿਹਨਾਂ ਨੇ ਸਾਡੇ ਦੇਸ਼ ਲਈ ਕੁਛ ਕੀਤਾ, ਹੈ ਨਾ, ਉਹਨਾਂ ਦੀਆਂ ਨੇ, ਅਤੇ ਸੋ ਉਹਨਾਂ ਦੀਆਂ ਫੋਟੋਜ਼ ਲੱਗੀਆਂ ਤਾਂ ਉਹਨਾਂ ਬਾਰੇ, ਉਹਨਾਂ ਦੀ ਜੀਵਨੀ ਬਾਰੇ, ਉਹਨਾਂ ਦੇ ਸੰਘਰਸ਼ ਬਾਰੇ ਜਾਣਨਾ ਮੈਨੂੰ ਲੱਗਦਾ ਹੁੰਦਾ ਬਹੁਤ ਜ਼ਰੂਰੀ ਆ। ਸੋ ਇਸ ਲਈ ਮੈਂ ਉਸ ਦੇ ਵਿਸ਼ੇ ਦੇ ਨਾਲ ਸੰਬੰਧਿਤ ਰੱਖੀ ਹਾਂ। ਅੱਛਾ, ਫਿਰ ਉਹ ਲਾਇਬ੍ਰੇਰੀ 'ਚ ਕੋਈ ਵੀ ਕਿਤਾਬ ਪੜ੍ਹ ਲੈਂਦਾ ਆ ਕੇ, ਜਾਂ ਕਿੱਦਾਂ ਸਕੂਲ ਦੇ ਬੱਚੇ ਪੜ੍ਹਦੇ ਨੇ? 24 ਘੰਟੇ ਓਪਨ ਰਹਿੰਦੀ ਆ ਜੀ, ਬਿਲਕੁਲ ਤਾਲਾ ਨਹੀਂ ਲੱਗਦਾ। ਨਹੀਂ, ਇਹਨੂੰ ਨਹੀਂ ਲੱਗਦਾ। ਅੱਛਾ, ਫਿਰ ਬੁੱਕਸ ਜਾਂਦੀਆਂ ਨਹੀਂ, ਗੈਪ ਨਹੀਂ ਹੁੰਦੀਆਂ? ਹੋ ਜਾਂਦੀਆਂ। ਵੇਖੋ ਕਿਤਾਬ ਜਿਹੜੀ ਆ, ਵੈਸੇ ਤਾਂ ਕਹਿੰਦੇ ਹੁੰਦੇ ਆ ਵੀ ਮੈਂ ਲਿਖ ਕੇ ਲਾਇਆ ਸੀਗਾ, ਚਲੋ ਵੀ ਆਪਣੀ ਇਮਾਨਦਾਰੀ ਆ, ਦੇ ਕੇ ਜਾਣੀ ਵਾਪਸ ਤਾਂ ਵੀ, ਨਹੀਂ ਦੇ ਕੇ ਜਾਣੀ ਤਾਂ ਵੀ, ਕੋਈ ਏਡਾ ਮਸਲਾ ਨਹੀਂ ਹੈਗਾ। ਇਸ ਤੋਂ ਦੁੱਗਣੀਆਂ ਤਿੱਗਣੀਆਂ ਕਿਤਾਬਾਂ ਮੇਰੇ ਕੋਲ ਅੰਦਰ ਪਈਆਂ, ਜਦੋਂ ਉੱਥੇ ਘੱਟ ਜਾਂਦੀਆਂ, ਮੈਨੂੰ ਪਤਾ ਲੱਗ ਜਾਂਦਾ ਵੀ ਨਹੀਂ ਮੋੜ ਕੇ ਜਾ ਰਹੇ, ਫਿਰ ਮੈਂ ਉੱਥੇ ਹੋਰ ਰੱਖ ਦਿੰਦੀ ਹਾਂ। ਅੱਛਾ ਮੈਮ, ਕਿਹੜੇ ਕਿਹੜੇ ਇੱਥੇ ਹੋਰ ਤੁਹਾਡੇ ਨਾਲ ਸਹਿਯੋਗ ਕਰਦੇ ਨੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ, ਜਾਂ ਤੁਸੀਂ ਇਕੱਲੇ ਹੀ ਹੋ? ਨਹੀਂ, ਮੇਰੇ ਹਸਬੈਂਡ ਗਵਰਨਮੈਂਟ ਟੀਚਰ ਨੇ, ਸ਼ਾਇਦ ਉਹ ਬਿਹਤਰ ਮੈਨੂੰ ਆ ਕੇ ਦੱਸਦੇ ਹੁੰਦੇ ਆ ਵੀ ਸਾਡੇ ਐਜੂਕੇਸ਼ਨ ਸਿਸਟਮ ਥੋੜ੍ਹਾ ਨਿਘਾਰ ਵੱਲ ਜਾ ਰਿਹਾ, ਵੀ ਨਿਗਰਦਾ ਜਾ ਰਿਹਾ, ਵੀ ਇਹਦੇ ਵਿੱਚ ਬਹੁਤ ਸਾਰੀਆਂ ਮਤਲਬ ਹੋਰ ਚੀਜ਼ਾਂ ਐਡ ਆਨ ਕਰਨ ਦੀ ਜ਼ਰੂਰਤ ਆ ਸਮੇਂ ਦੇ ਹਿਸਾਬ ਨਾਲ, ਹੈ ਨਾ, ਅਤੇ ਸਮੇਂ 'ਚ ਤਬਦੀਲੀ ਆ ਰਹੀ ਆ, ਤਾਂ ਨੈਚੁਰਲ ਜਿਹੀ ਗੱਲ ਆ, ਐਜੂਕੇਸ਼ਨ ਸਿਸਟਮ 'ਚ ਸੁਧਾਰ ਦੀ ਬਹੁਤ ਵੱਡੀ ਲੋੜ ਆ, ਅਤੇ ਉਹ ਦੱਸਦੇ ਰਹਿੰਦੇ ਕਰਕੇ ਸਾਨੂੰ ਬਾਹਲਾ ਹੋ ਜਾਂਦਾ ਵੀ ਹਾਂ ਇੱਥੋਂ ਇਹ ਕਮੀ ਪੇਸ਼ੀ ਰਹਿੰਦੀ ਹੈ, ਉਹਨੂੰ ਪੂਰਾ ਕੀਤਾ ਜਾ ਸਕਦਾ ਵਾ। ਅਤੇ ਵਲੰਟੀਅਰਸ ਆਉਂਦੇ ਆ ਸਾਡੇ ਕੋਲ ਮੈਥ ਕਰਾਉਣ ਲਈ, ਸਪੈਸ਼ਲ ਸਾਡੇ ਕੋਲ ਟੀਚਰ ਆਉਂਦੇ ਨੇ ਸਰ, ਉਹ ਗਵਰਨਮੈਂਟ ਜੋਬ 'ਤੇ ਨੇ, ਉੱਥੋਂ ਆ ਕੇ ਫਿਰ ਸਾਡੇ ਬੱਚਿਆਂ ਨੂੰ ਪੜ੍ਹਾਉਂਦੇ ਆ। ਐਡਾ ਵੱਡਾ ਸਿਸਟਮ ਮੈਮ ਨੇ ਲਗਾਇਆ ਹੋਇਆ ਵਾ। ਜਿਹੜੇ ਬੱਚੇ ਮੈਂ ਸ਼ੁਰੂ 'ਚ ਕਿਹਾ ਕਿ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਬੱਚੇ ਵੱਡੇ ਵੱਡੇ ਸਿੱਖਿਆ ਲੈਣ ਤੋਂ ਵਾਂਝੇ ਰਹਿ ਜਾਂਦੇ ਨੇ, ਉਹ ਇੱਥੇ ਆ ਕੇ ਜ਼ਰੂਰ ਟਰਾਈ ਕਰੋ ਮੈਮ ਕੋਲੇ, ਸ਼ਾਇਦ ਕੁਝ ਨਾ ਕੁਝ ਬਣ ਜੇ ਉਹਨਾਂ ਬੱਚਿਆਂ ਦਾ। ਜੇ ਮਾਂ ਬਾਪ ਵੀ ਇਹ ਵੀਡੀਓ ਦੇਖ ਰਹੇ ਨੇ, ਇੱਕ ਵਾਰੀ ਜ਼ਰੂਰ ਇੱਥੇ ਆਓ ਮੈਮ ਦੇ ਕੋਲੇ, ਅਤੇ ਬੱਚਿਆਂ ਨੂੰ ਲੈ ਕੇ ਆਓ, ਦੇਖੋ ਇੱਥੇ ਮਾਹੌਲ। ਜੇ ਤੁਸੀਂ ਮਾਹੌਲ ਦੇਖੋਗੇ ਪਹਿਲਾਂ ਤਾਂ ਤੁਸੀਂ ਵੈਸੇ ਖੁਸ਼ ਹੋ ਜਾਣਾ ਵਾ ਵੀ ਬੱਚਾ ਇੱਥੇ ਪੜ੍ਹੇ ਨਾ ਪੜ੍ਹੇ, ਇਹਦਾ ਤਾਂ ਮਾਹੌਲ ਹੀ ਬੜਾ ਓਕੇ ਹੋਇਆ ਪਿਆ। ਅੱਛਾ ਮੈਮ, ਇੱਕ ਗੱਲ ਹੋਰ ਆ ਮੇਨ ਆ ਜਿਹੜੀ ਵੱਡੀ ਹੈ, ਇੰਨੇ ਬੱਚੇ ਨੇ ਤੁਸੀਂ ਕਿਹਾ ਕਿ 40-50 ਬੱਚੇ ਆਉਂਦੇ ਪਏ ਨੇ ਇਸ ਟਾਈਮ ਰੈਗੂਲਰ ਦੇ ਵਿੱਚ, ਹੈ ਨਾ, ਸਭ ਤੋਂ ਵੱਡੀ ਗੱਲ ਆ ਮਾਂ ਬਾਪ ਦਾ ਵਿਸ਼ਵਾਸ ਬਣਾਉਣਾ ਬੜਾ ਔਖਾ ਹੈਗਾ ਅੱਜ ਦੇ ਟਾਈਮ ਦੇ ਵਿੱਚ, ਕੁੜੀਆਂ ਨੂੰ ਲੈ ਕੇ ਸਪੈਸ਼ਲੀ। ਮੈਂ ਦੇਖਿਆ ਕੁੜੀਆਂ ਵੀ ਬੈਠੀਆਂ, ਧੀਆਂ ਪੜ੍ਹਦੀਆਂ ਪਈਆਂ ਨੇ, ਅਤੇ ਫਿਰ ਉਹ ਮਾਂ ਬਾਪ ਦਾ ਕੀ ਰਿਸਪੋਂਸ ਆ? ਦੇਖੋ ਜ਼ਿਆਦਾਤਰ ਪੇਰੈਂਟਸ ਖੁਦ ਛੱਡਣ ਆ ਜਾਂਦੇ ਆ, ਜਿਵੇਂ ਵੱਡੀਆਂ ਕੁੜੀਆਂ ਆਉਂਦੀਆਂ ਉਹਨਾਂ ਨਾਲ ਪੇਰੈਂਟਸ ਆਪ ਛੱਡਣ ਆ ਜਾਂਦੇ ਆ, ਲੈਣ ਆ ਜਾਂਦੇ ਆ, ਹੈ ਨਾ, ਅਤੇ ਬਾਕੀ ਸਮੇਂ ਸਿਰ ਅਸੀਂ ਇਹਨਾਂ ਨੂੰ ਜਿਹੜੀ ਇਹਨਾਂ ਦੀ ਬੋਡੀ ਚੇਂਜਸ ਹੋ ਗਈਆਂ, ਇਹਨਾਂ ਦੀਆਂ ਜਿਹੜੀਆਂ ਜ਼ਰੂਰਤਾਂ ਨੇ, ਜਾਂ ਇਹ ਬੱਚੇ ਜ਼ਿਆਦਾਤਰ ਇਸ ਅਵਸਥਾ ਦੇ ਵਿੱਚ ਨਾ ਸ਼ੇਅਰ ਵੀ ਨਹੀਂ ਕਰਦੇ, ਹੈ ਨਾ, ਪੇਰੈਂਟਸ ਨਾਲ, ਅਤੇ ਸੋ ਉਹਨਾਂ ਨੂੰ ਸਮਝਾਈਦਾ ਕਿ ਮਾਂ ਤੋਂ ਉੱਤੇ ਕੁਛ ਵੀ ਨਹੀਂ, ਤੁਹਾਨੂੰ ਡਿਸਕਸ ਕਰਨਾ ਚਾਹੀਦਾ, ਨਹੀਂ ਉੱਥੇ ਹੁੰਦਾ ਤੁਸੀਂ ਮੇਰੇ ਨਾਲ ਕਰ ਲਓ। ਅਤੇ ਉਸ ਤਰ੍ਹਾਂ ਦੇ ਅਸੀਂ ਡਾਕਟਰਸ ਬੁਲਾਉਂਦੇ ਰਹਿੰਦੇ ਹਾਂ ਟਾਈਮ ਟੂ ਟਾਈਮ, ਇਹਨਾਂ ਨੂੰ ਉਸ ਤਰ੍ਹਾਂ ਦੀ ਐਜੂਕੇਸ਼ਨ ਵੀ ਦਿੱਤੀ ਜਾਂਦੀ, ਕਿਉਂਕਿ ਇਹ ਜਿਹੜਾ ਦੌਰ ਹੁੰਦਾ ਨਾ ਫਿਸਲਣ ਜਿਹੇ ਵਾਲਾ ਹੁੰਦਾ ਹੈ। ਅਤੇ ਮੈਂ ਤੁਹਾਨੂੰ ਹਾਸੇ ਵਾਲੀ ਗੱਲ ਇੱਕ ਸ਼ੇਅਰ ਕਰਦੀ ਹਾਂ। ਇੱਕ ਸਾਡੇ ਨਾ ਇੱਥੇ ਹੀ ਥੋੜ੍ਹਾ ਜਿਹਾ ਹੀ ਰਸਤਾ, ਇਹਦੇ ਵਿੱਚ ਹੀ 4-5 ਦੁਕਾਨਾਂ ਜਿਹੜੀਆਂ ਕਨਫੈਕਸ਼ਨਰੀ ਦੀਆਂ ਪੈ ਜਾਂਦੀਆਂ, ਅਤੇ ਉੱਥੋਂ ਜਿਹੜਾ ਅੱਜ ਕੱਲ੍ਹ ਐਨਰਜੀ ਡਰਿੰਕਸ ਜਿਹੜੇ ਮਿਲਦੇ ਆ ਨਾ, ਵੀ ਨਹੀਂ ਪੀਣੇ ਚਾਹੀਦੇ, ਹੈ ਨਾ, ਜਿੱਥੇ ਨਹੀਂ ਸ਼ਬਦ ਲਾਤਾ ਉੱਥੇ ਤਾਂ ਜਵਾਕ ਜ਼ਰੂਰ ਜਾਊਗਾ, ਹੈ ਨਾ, ਅਤੇ ਉਹ ਅਸੀਂ ਰੋਕਦੇ ਹਾਂ ਵੀ ਨਹੀਂ ਪੀਣਾ। ਜਦੋਂ ਵੀ ਸੈਮੀਨਾਰ ਲੱਗਦੇ ਹਾਂ ਅਸੀਂ ਇਹਨਾਂ ਨੂੰ ਉਸ ਤਰ੍ਹਾਂ ਦਾ ਸਮਝਾਉਂਦੇ ਹਾਂ, ਤਾਂ ਸਪੈਸ਼ਲ ਕਿਹਾ ਜਾਂਦਾ ਕਿ ਉਸ ਤਰ੍ਹਾਂ ਦੇ ਐਨਰਜੀ ਡਰਿੰਕਸ ਜਿਹੜੇ ਆ ਨਹੀਂ ਲੈਣੇ।
ਤੇ ਇੱਕ ਦਿਨ ਇੱਕ ਬੱਚਾ ਆ ਗਿਆ ਪੀ ਕੇ ਤੇ ਉਹਨੇ ਵੜਦਿਆਂ ਸਾਰੀ ਮੈਨੂੰ ਦੱਸਤਾ ਕਿ ਮੈਡਮ ਮੈਂ ਪੀ ਆਇਆ ਆਪਣੇ ਆਪ ਹੀ ਤੇ ਉਹਦੇ ਨਾਲ ਵਾਲਿਆਂ ਨੇ ਉਦੋਂ ਮੈਨੂੰ ਪਹਿਲਾਂ ਦੱਸਤਾ ਹਨਾ ਵੀ ਹਾਂਜੀ ਮੈਡਮ ਇਹ ਪੀ ਆਇਆ ਸੀ ਉਹ ਫਲਾਨਾ ਐਨਰਜੀ ਡਰਿੰਕ ਆ ਤੇ ਮੈਂ ਉਹਨੂੰ ਖੜਾ ਰੱਖਿਆ ਸਾਰਾ ਦਿਨ ਮੈਂ ਕਿਹਾ ਵੀ ਮੈਂ ਪਹਿਲਾਂ ਤੇਰੀ ਗਲਤੀ ਪੇਰੈਂਟਸ ਤੱਕ ਬਾਅਦ 'ਚ ਪਹੁੰਚਾਂਗੇ ਤੇਰੀ ਗਲਤੀ ਵੀ ਤੂੰ ਸਾਰਾ ਦਿਨ ਖੜਾ ਰਹਿਣਾ ਹਨਾ ਤੇ ਚਲੋ ਬਾਕੀ ਜਿਹੜੇ ਵੀ ਆਉਣ ਸਾਰਿਆਂ ਨੂੰ ਪਤਾ ਲੱਗੀ ਜਾਵੇ ਵੀ ਇਹਦੀ ਗਲਤੀ ਇਹਨੂੰ ਤਾਂ ਅੱਜ ਖੜਾ ਰੱਖਿਆ ਗਿਆ ਹਨਾ ਤੇ ਚਲੋ ਮੈਂ ਖੁਸ਼ ਨਸੀਬ ਹਾਂ ਇਸ ਗੱਲੋਂ ਕਿ ਇਹ ਗੱਲ ਮੰਨਦੇ ਆ ਨਹੀਂ ਇਸ ਤਰ੍ਹਾਂ ਦਾ ਪੀਂਦੇ ਹੁਣ ਜਦੋਂ ਵਾਪਸੀ ਤੇ ਮੈਂ ਜਾਣ ਲੱਗੀ ਤੀਜੇ ਕੁ ਦਿਨ ਦੀ ਗੱਲ ਆ ਤੇ ਮੈਂ ਇੱਥੋਂ ਲੌਕ ਕੀਤਾ ਤੇ ਜਾ ਰਹੀ ਹਾਂ ਇਹ ਰਸਤੇ 'ਚ ਮੈਂ ਸਕੂਟੀ ਤੇ ਨਿਕਲ ਗਈ ਤੇ ਇਹ ਖੜੇ ਤੇ ਮੈਨੂੰ ਪਿੱਛੋਂ ਆਵਾਜ਼ ਕਰਕੇ ਕਹਿੰਦੇ ਮੈਡਮ ਜੀ ਉਹ ਫਲਾਨਾ ਐਨਰਜੀ ਡਰਿੰਕ ਪੀ ਜਾਂਦਾ ਆ ਜੀ ਮੈਂ ਉੱਥੇ ਹੀ ਰੁਕੀ ਤੇ ਮੈਂ ਪਿੱਛੇ ਦੇਖਿਆ ਮੈਂ ਕਿਹਾ ਵੀ ਕਿਹੜਾ ਪੀ ਜਾਂਦਾ ਆ ਹੱਸ ਕੇ ਕਹਿੰਦੇ ਸਾਡੇ 'ਚ ਕੋਈ ਨਹੀਂ ਫਲਾਨਾ ਅੰਕਲ ਪੀ ਜਾਂਦਾ ਇਹਨੂੰ ਸਮਝਾ ਕੇ ਜਾਓ ਵੀ ਇਹ ਸਹੀ ਨਹੀਂ ਹੁੰਦਾ ਤੇ ਮੈਂ ਉੱਥੇ ਖੜੀ ਮੈਂ ਹੱਸਾ ਮੈਂ ਕਿਹਾ ਦੱਸ ਹੁਣ ਇਹਨਾਂ ਨੂੰ ਕੀ ਕਹਾਂ ਮੈਂ ਤੇ ਮੈਂ ਕਿਹਾ ਵੀ ਆਪਾਂ ਅੰਕਲ ਨੂੰ ਤਾਂ ਨਹੀਂ ਪੁੱਤ ਹੁਣ ਲੈਕਚਰ ਦੇ ਸਕਦੀ ਮੈਂ ਵੀ ਤੁਸੀਂ ਨਹੀਂ ਪੀੜਾ ਹੈਗਾ ਇਹ ਸੋ ਮੈਮ ਇੱਕ ਜਾਂਦੇ ਜਾਂਦੇ ਅਖੀਰ ਮੈਸੇਜ ਲਵਾਂਗੇ ਸਿੱਖਿਆ ਪੱਧਰ ਨੂੰ ਲੈ ਕੇ ਇੰਟਰਵਿਊ ਦੇ ਵਿੱਚ ਵੀ ਅਸੀਂ ਗੱਲ ਕੀਤੀ ਹੈ ਕਿ ਸਿੱਖਿਆ ਪੱਧਰ ਸਾਡਾ ਬਹੁਤ ਲੋਅ ਚੱਲਦਾ ਜਾ ਰਿਹਾ ਹਲੇ ਜਿਹੜੀ ਲੋੜ ਹੈਗੀ ਆ ਉਹਨੂੰ ਉਹ ਹੈ ਨਹੀਂ ਇਸ ਵੇਲੇ ਮਿਲਦੀ ਨਹੀਂ ਪਈ ਹੈ ਨਾ ਅਤੇ ਕੀ ਮੈਸੇਜ ਦੇਣਾ ਚਾਹੋਗੇ ਸਾਡੀਆਂ ਸਰਕਾਰਾਂ ਨੂੰ ਜਿਹੜੇ ਇਸ ਤਰ੍ਹਾਂ ਦੇ ਉਪਰਾਲੇ ਹੋਰ ਕਰਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਅਸਲ 'ਚ ਨਾ ਤੁਸੀਂ ਯਕੀਨ ਮੰਨੋ ਸੈਸ਼ਨ ਸ਼ੁਰੂ ਹੋ ਜਾਂਦਾ ਆ 6-6 ਮਹੀਨੇ ਤੱਕ ਕਿਤਾਬਾਂ ਨਹੀਂ ਮਿਲਦੀਆਂ ਉੱਥੇ ਤੁਸੀਂ ਮੈਂ ਹੈਰਾਨੀ ਦੀ ਗੱਲ ਇਹ ਆ ਵੀ ਸਭ ਤੋਂ ਬੁਨਿਆਦੀ ਲੋੜ ਇਹ ਆ ਸੈਸ਼ਨ ਸ਼ੁਰੂ ਹੋ ਗਿਆ ਉਹ ਤਾਂ ਸਮਾਂ ਤਾਂ ਨਹੀਂ ਨਾ ਵਾਪਸ ਆਉਣਾ ਲੰਘਿਆ ਹੋਇਆ ਸੋ ਮੈਨੂੰ ਜਿਹੜੀਆਂ ਵੀ ਬਣ ਜਾਣ ਹਾਲਾਂਕਿ ਇਸ ਜਿਹੜੀ ਸਰਕਾਰ ਹੁਣ ਚੱਲ ਰਹੀ ਹੈ ਤਾਂ ਸਾਨੂੰ ਬੜੀਆਂ ਉਮੀਦਾਂ ਨੇ ਅਤੇ ਪਰ ਪਤਾ ਨਹੀਂ ਕਿਉਂ ਬੇਈਮਾਨੀਆਂ ਪਹਿਲਾਂ ਨੇ ਇਹਨਾਂ 'ਚ ਹੈ ਨਾ ਕਿਸੇ ਵੀ ਗਵਰਨਮੈਂਟ ਦੇ ਵਿੱਚ ਜੋ ਵੀ ਸਰਕਾਰ ਆ ਪਤਾ ਨਹੀਂ ਕਿਉਂ ਮਨਾਂ 'ਚ ਇੰਨੀਆਂ ਬੇਈਮਾਨੀਆਂ ਰੱਖਦੀਆਂ ਜਿਹੜੇ ਬੁਨਿਆਦੀ ਮੁੱਦੇ ਨੇ ਉਹਨਾਂ 'ਤੇ ਨਹੀਂ ਵਿਚਾਰਿਆ ਜਾ ਰਿਹਾ ਹੁਣ ਇਹ ਭਵਿੱਖ ਸਵਾਰ ਰਹੇ ਹਾਂ ਅਸੀਂ ਭਵਿੱਖ ਬਣਾ ਰਹੇ ਹਾਂ ਅਸੀਂ ਇਹਨਾਂ ਦਾ ਹੈ ਨਾ ਸਾਨੂੰ ਸਭ ਨੂੰ ਪਤਾ ਕਿ ਇਸ ਆਉਣ ਵਾਲਾ ਪੰਜਾਬ ਦਾ ਭਵਿੱਖ ਆ ਅਤੇ ਫਿਰ ਉਹਦੇ ਨਾਲ ਇੰਨਾ ਖਿਲਵਾੜ ਕਿਉਂ ਕਿਤਾਬਾਂ ਹੀ ਨਹੀਂ 6-6 ਮਹੀਨੇ ਤੱਕ ਆਉਂਦੀਆਂ ਉਸ 'ਤੇ ਮੈਨੂੰ ਜ਼ਰੂਰ ਹੈਗੀ ਆਪੱਤੀ ਹੋਪ ਸੋ ਕਿ ਇਹਦੇ 'ਤੇ ਸਾਡੇ ਐਜੂਕੇਸ਼ਨ ਮਿਨਿਸਟਰ ਨੇ ਜਿਹੜੇ ਕੰਮ ਕਰਨਗੇ ਸੋ ਦੋ ਗੱਲਾਂ ਸਰ ਦੇ ਨਾਲ ਵੀ ਕਰਨਾ ਚਾਹਾਂਗੇ ਉਹਨਾਂ ਨੇ ਮੈਨੂੰ ਸ਼ੁਰੂ ਦੇ ਵਿੱਚ ਕਿਹਾ ਕਿ ਮੈਨੂੰ ਨਾ ਹੀ ਬੁਲਵਾਇਓ ਪਰ ਦੋ ਗੱਲਾਂ ਜ਼ਰੂਰ ਕਰਾਂਗੇ ਸਰ ਬਹੁਤ ਬਹੁਤ ਸਵਾਗਤ ਹੈ ਰਹਿਮਤ ਸਤਿ ਸ਼੍ਰੀ ਅਕਾਲ ਕਿਵੇਂ ਹੋ ਸਰ ਠੀਕ ਠਾਕ ਹੋ ਵਧੀਆ ਠੀਕ ਠਾਕ ਜੀ ਅੱਛਾ ਡਿਊਟੀ ਤੋਂ ਟਾਈਮ ਕੱਢਦੇ ਹੋ ਆਪਣੀ ਤੁਸੀਂ ਗੌਰਮੈਂਟ ਜੋਬ ਹੈ ਵੈਸੇ ਹੀ ਬੜਾ ਔਖਾ ਹੁੰਦਾ ਵਾ ਅਤੇ ਹੁਣ ਇੱਥੇ ਆ ਕੇ ਬੱਚਿਆਂ ਨੂੰ ਪੜ੍ਹਾਉਂਦੇ ਹੋ ਸ਼ਾਮ ਦੇ ਵਿੱਚ ਫਿਰ ਕਿਵੇਂ ਮੈਨੇਜ ਹੁੰਦਾ ਵਾ ਚੰਗਾ ਲੱਗਦਾ ਬਹੁਤ ਵਧੀਆ ਲੱਗਦਾ ਮਤਲਬ ਡਿਊਟੀ ਤੋਂ ਆ ਕੇ ਫਰੀ ਹੁੰਦੇ ਸ਼ਾਮ ਨੂੰ ਟੀਚਰ ਨੂੰ ਹੋਰ ਤੋਂ ਵੀ ਸ਼ਾਮ ਦਾ ਕੰਮ ਹੁੰਦਾ ਨੀਗਾ ਅਤੇ ਸਕੂਲ ਦਾ ਕੰਮ ਸਕੂਲੇ ਕਰਕੇ ਸ਼ਾਮ ਨੂੰ ਫਰੀ ਟੀ ਵੀ ਦੇਖਣਾ ਹੀ ਆ ਫਿਰ ਇੱਧਰ ਆ ਜਾਂਦਾ ਇੱਥੇ ਟਾਈਮ ਦਾ ਪਤਾ ਨਹੀਂ ਲੱਗਦਾ ਟਾਈਮ ਦੇ ਕਿੰਨੇ ਵਜੇ ਜਾਂਦੇ ਹੋ ਸਰ ਇੱਥੋਂ ਵੱਜ ਜਾਂਦੇ ਹੁਣ ਜਿਵੇਂ ਨੇਰਾ ਤਾਂ 7 ਵੱਜ ਜਾਂਦੇ ਆ ਜਿਵੇਂ ਗਰਮੀਆਂ ਹੁੰਦੀਆਂ ਦਿਨ ਵੱਡੇ ਹੁੰਦੇ ਆ ਫਿਰ 8 ਵਜੇ ਵੱਜ ਜਾਂਦੇ ਆ ਕਿਉਂਕਿ ਗੇਮਾਂ ਵੀ ਨਾਲ ਖਿਡਾਉਣੀਆਂ ਹੁੰਦੀਆਂ ਨਾ ਅੱਜ ਵੀ ਬੱਚੇ ਤੋਂ ਦੇਖਿਆ ਹੋਊਗਾ ਲੋਅਰ ਵਗੈਰਾ ਲੈ ਕੇ ਆਏ ਆ ਕੱਲ੍ਹ ਇਹਨਾਂ ਨੂੰ ਕਿਹਾ ਸੀਗਾ ਕਿ ਲੈ ਕੇ ਆਉਣੀ ਆ ਅਤੇ ਇਹਨਾਂ ਦੀ ਐਕਸਰਸਾਈਜ਼ ਕਰਾਉਣੀ ਆ ਮੈਮ ਨੇ ਦੱਸਿਆ ਕਿ ਮੇਰੇ ਹਸਬੈਂਡ ਮੈਨੂੰ ਬੜਾ ਉਹ ਕਰਦੇ ਨੇ ਸਪੋਰਟ ਉਹ ਚੀਜ਼ਾਂ ਦੱਸਦੇ ਨੇ ਆ ਕੇ ਵੀ ਇੱਦਾਂ ਹੋਣੀ ਚਾਹੀਦੀ ਆ ਜਾਂ ਇਹ ਚੀਜ਼ ਇੱਦਾਂ ਹੋਣੀ ਚਾਹੀਦੀ ਆ ਸਕੂਲ 'ਚ ਆਪਾਂ ਜੋ ਦੇਖਦੇ ਹਾਂ ਕਿ ਸਕੂਲ 'ਚ ਮੇਰੇ ਕੋਲ ਸਰਕਾਰੀ ਸਕੂਲ ਹੈ 80 ਬੱਚੇ ਪੜ੍ਹਦੇ ਜ਼ਿਆਦਾਤਰ ਤਾਂ ਆਪਾਂ ਨੂੰ ਪਤਾ ਹੁੰਦਾ ਕਿ ਉਹਨਾਂ 'ਤੇ ਕੀ ਲੋੜ ਆ ਅਤੇ ਉਹਨਾਂ ਨੂੰ ਆਪਾਂ ਕੀ ਪੂਰੀਆਂ ਕਰਦੇ ਸਕੂਲ 'ਚ ਜਿੰਨਾ ਹੁੰਦਾ ਸੀ ਉਹ ਤਾਂ ਕਰਦੇ ਹੀ ਕਰਦੇ ਹਾਂ ਹੁਣ ਇੱਥੇ ਆਪਣੇ ਕੋਲ ਬੱਚੇ ਆ ਰਹੇ ਤਾਂ ਅਸੀਂ ਆਪਾਂ ਕੀ ਇਹਨਾਂ ਲਈ ਕਰ ਸਕਦੇ ਹਾਂ ਮੇਨ ਗੇਮ ਦਾ ਅਸੀਂ ਧਿਆਨ ਰੱਖਿਆ ਹੁਣ ਤਾਂ ਕਿ ਗੇਮਸ 'ਚ ਜਾ ਕੇ ਜੇ ਇਹਨਾਂ 'ਚੋਂ ਕੁਛ ਵੀ ਸੈੱਟ ਹੋਣਾ ਆਰਮੀ 'ਚ ਸੈੱਟ ਹੋਣਾ ਪੁਲਿਸ 'ਚ ਸੈੱਟ ਹੋ ਜਾਣਾ ਤਾਂ ਇਹਨਾਂ ਦੇ ਘਰ ਦੇ ਜੂਨ ਸੁਧਰ ਜੂਗੀ ਨਾਲੇ ਇਹਨਾਂ ਦੇ ਸੁਧਰ ਜੂਗੀ ਉਹੀ ਸਾਡੇ ਲਈ ਪਸੀ ਨਾਮ ਆ ਸਾਡਾ ਕਿਆ ਬਾਤ ਹੈ ਕਿਆ ਬਾਤ ਹੈ ਸੱਚੀ ਬਹੁਤ ਖੁਸ਼ੀ ਹੋਈ ਆ ਤੁਹਾਨੂੰ ਮਿਲ ਕੇ ਇੱਕ ਚੰਗਾ ਉਪਰਾਲਾ ਦੇਖ ਕੇ ਬੜੀ ਅੱਜ ਦੇ ਟਾਈਮ ਦੇ ਵਿੱਚ ਨਹੀਂ ਦਿਖਦਾ ਹੈਗਾ ਇਹੋ ਜਿਹੀਆਂ ਚੀਜ਼ਾਂ ਕੋਈ ਕਿਸੇ ਲਈ ਟਾਈਮ ਕੱਢ ਕੇ ਰਾਜ਼ੀ ਨਹੀਂ ਹੈਗਾ ਅੱਛਾ ਮੈਮ ਕਦੋਂ ਤੱਕ ਦੇਖਾਂਗੇ ਚੱਲਦੇ ਇਸ ਸਕੂਲ ਨੂੰ ਅਸੀਂ ਪ੍ਰੀ ਪਲਾਨ ਕਰਕੇ ਸ਼ੁਰੂ ਨਹੀਂ ਕੀਤਾ ਅਤੇ ਮੈਂ ਕਹਿੰਦੀ ਹੁੰਦੀ ਹਾਂ ਵੀ ਕੁਦਰਤ ਨੇ ਜਦੋਂ ਤੱਕ ਰੱਖਿਆ ਜਾਰੀ ਰਹੂਗਾ ਮੈਂ ਬੜੀ ਪੋਜ਼ਿਟਿਵ ਹਾਂ ਮੈਂ ਕਿਸੇ ਵੀ ਕੰਮ ਨੂੰ ਲੈ ਕੇ ਤੇ ਮੈਂ ਜੋ ਧਾਰ ਲੈਨੀ ਮੈਨੂੰ ਲੱਗਦਾ ਹੁੰਦਾ ਵੀ ਮੈਂ 13 ਤਾਂ ਉਹ ਟਰਾਈ ਕਰਦੀ ਹਾਂ ਵੱਡੀ ਗੱਲ ਹੈ ਹਨਾ ਤੇ ਮੈਂ ਕਹਿੰਦੀ ਕਦੇ ਵੀ ਨਹੀਂ ਹੋਇਆ ਵੀ ਕੁਦਰਤ ਨੇ ਮੇਰੇ ਤੋਂ ਕੋਈ ਚੀਜ਼ ਲੁਕਾਈ ਹੋਵੇ ਤੇ ਵੀ ਜਾਂ ਉਹ ਮੈਨੂੰ ਨਾ ਮਿਲੀ ਹੋਵੇ ਮੈਂ ਖੁਦ ਹੈਰਾਨ ਹੋ ਜਾਂਦੀ ਇਸ ਤਰ੍ਹਾਂ ਦੇ ਨਤੀਜੇ ਦੇਖ ਕੇ ਵੀ ਜੋ ਸੋਚ ਲਿਆ ਉਹ ਹੋ ਜਾਂਦਾ ਆ ਕੁਦਰਤ ਫਿਰ ਸਾਰੀ ਉਸ ਤਰ੍ਹਾਂ ਦੇ ਵਸੀਲੇ ਪੈਦਾ ਕਰ ਦਿੰਦੀ ਹੈ ਜੋ ਤੁਸੀਂ ਸੋਚ ਲੈਂਦੇ ਹੋ ਜਦੋਂ ਇੱਕ ਛੁੱਟੀ ਆ ਉਦੋਂ ਚਲੋ ਆਪਾਂ ਜਦੋਂ ਲੰਘ ਰਹੇ ਸੰਡੇ ਹੁੰਦਾ ਹੈ ਨਾ ਲਗਾਤਾਰ ਦੋ ਛੁੱਟੀਆਂ ਹੁੰਦੀ ਆਪ ਨੂੰ ਲੱਗਣ ਲੱਗ ਗਿਆ ਕਿ ਜਵਾਕ ਨੂੰ ਬੁਲਾਈ ਲਈਏ ਹੋਰ ਨਹੀਂ ਖੇਡ ਹੀ ਲਈਏ ਛੁੱਟੀ ਜੇ ਦੋ ਤਿੰਨ ਹੋ ਗਈਆਂ ਤਾਂ ਮੇਰੇ ਘਰੇ ਫਿਰਦੇ ਹੁੰਦੇ ਆ ਮੈਡਮ ਆ ਜੀ ਉਧਰ ਆ ਜਾਂਦੇ ਆ ਟਾਈਮ ਨਾਲ ਹੀ ਆ ਦੇਖੋ ਜਿਵੇਂ ਹੁਣ ਨਾ ਇੱਕ ਲੜਕੀ ਆ ਇੱਥੇ ਆਉਂਦੀ ਆ ਉਹਨੇ ਇੱਕ ਦਿਨ ਬਣਾਇਆ ਮੈਂ ਉਹਦੀ ਕਾਪੀ ਤੇ ਉੱਪਰ ਦੇਖ ਲਿਆ ਉਹਨੇ ਡਿਜ਼ਾਈਨ ਬਣਾਏ ਹੋਏ ਸੋ ਮੈਂ ਨਹੀਂ ਉਹਨੂੰ ਟੋਕਿਆ
मैं उन्हें उत्साहित किया, मैं क्या बेटा भी होर बना के लेके आई, तो हाले वह 11 साल की आ, पंजवीं पढ़ती है, तो तुम देखो भी ये नहीं है भी हरेक ने अफसर लग जाना है, कोई पता नहीं किस बच्चे ने किधर अपना निकलना आ, किस फील्ड के अपना नाम बनाना आ। अच्छा तुम ये तो देख ही रहे हो इन्ने सोहने डिजाइन है, तो उन्हें आप बनाई हुई कार्डबोर्ड की देखो ओही चीज मैं पूछा नहीं लगा। हाँ, ए हुंदी क्रिएटिविटी है ना, ते जे मैं उनु ओदी कापी तो देख के रोक दी भी तू आपदी कापी ते एहो जिहा कुछ बेटा नहीं करना, तो जरूर मतलब के नकारात्मक हो जाती है ना, नैगेटिव हो जाती। सो हुण मैं उनु पॉजिटिव कीता ते अज बना के लेके कुदरती चलो तुसी आउणा सीगा, ते मैं चाहूंगी बेटा आयो तमन्ना। बिल्कुल, एक बार कैमरे के मुहरे भी वो 11 साल की बच्ची दिखा दें जिन्हें इन्नी सोहनी कलाकारी की। अच्छा मैम, हुण जवाब दे विचो एक सवाल मेरे मन दे विच आ गया, मैं पूछ ही लैना वा, अपने की हैगा माँ बाप बच्चे नू प्रेशराइज बहुत करते हैं, जे फादर साहब ने कहता भी तू अफसर लगना तो अफसर ही लगना पैना, वह भावें बच्चा घोल घोल मारी जाए, फिर ये चीज़ा जिदे नाल सुसाइड केस बहुत निकल के सामने आते हैं, ते की कहना चाहोगे उना माँ बाप नू भी किस तरह नाल बच्चे नू अपने हैंडल करना चाहिए वा। ईवन रात ही मैं एक राइटर मुंडा अपना ते उदे नाल असी बैठे डिस्कस इसे विषय ते ही कर रहे सीगे भी ये विषय जिहड़ा है बहुत ही गंभीर आ, है ना, कि अगे हुंदा सीगा ना चार चार पांच पांच न्याणे एक घरे हुंदे सीगे, ते सो एक ने चलो जी फौजी बनना चाहुंदा फौजी बना दिओ, एक कलाकार बनना चाहुंदा चलो कोई गल नहीं बना दिओ, वैसे तो चलो कोई होर इदा किसी ना किसी प्रोफेसन नू चुन लैंदा सी, हुण एक या दो बच्चे ही आ, सो पेरेंट्स ने पहले ही डिसाइड किया होंगे भी ये डॉक्टर बनूंगा, ए पायलट बनूंगा, ए बनूंगा, वो पेरेंट्स नहीं बच्चे नू पुछ स्टडी उधर नहीं पा देने, कोई बच्चा पंजवीं छेवीं दस बारह तेरह साल का बच्चा जिहड़ा होंदा ना वो डिसाइड करना शुरू कर लेंदा भी मैं आ करना है, उहदे टेस्ट के हिसाब नाल जे असीं उहनू उस फील्ड दे विच लै जांदे आ तां यकीन मन्नो उहदे सार्थक नतीजे ही होणगे, है ना, हरेक कोई अफसर नहीं लग सकता इन्हां दे विचों ही, गल कर लईए एक क्लास च 35-40 बच्चे, 35-40 दे 35-40 अफसर नहीं लगणगे डॉक्टर इंजीनियर नहीं, होर छड्डो जिहड़ियां चीज़ां जिंदगी च जरूरी ने, नैतिक सिक्ख्या होगी, है ना, उन्हां तों ही असीं बड़े परे हो गए हां, उही नहीं सिखाउंदे क्योंकि प्रेशराइज करी जाणा तूं आ बनना आ तूं आ तैनूं इह करना ही पैणा, यू हैव टू डू दैट, है ना, ते ओह किते ना किते बच्चा प्रेशर लै जांदा, ते इन्नी छोटी उम्र च प्रेशर झलना सौखा नहीं हुंदा, ते ओहदे नतीजे सानूं पता ही है वी इदां ही निकलदे। अच्छा गल कर सकदे आ ना नाल? हां जी हां जी। अच्छा थोनू इंटरेस्ट है ना इहदे विच? जी हां जी। अच्छा पेरेंट्स नूं दिखाई आपने? जी हां जी। की कहंदे फिर पेरेंट्स? ओह कहंदे सोहणे बणाया वा, मैम नूं दिखाई। मोगे शहर दा एक छोटा जा स्कूल, स्कूल घट ट्यूशन सेंटर, मैं अगे भी शुरू दे विच एक गल कीती है कि स्कूलों दे विच असी इह जिहियां चीज़ां नहीं पढ़ पाते, कई बार वांझे रह जाने तो ट्यूशन सेंटरां दा सहारा लै लैने, तो ट्यूशन सेंटरां दे विच जिहड़े गरीब बच्चे ने जिहड़े अफोर्ड नहीं कर सकते उन्हां दी फीस, तो वह फीस दे करके पढ़ाई तो वांझे रह जाते हैं, जिहदे नाल अज दे टाइम दे विच जे मैं सिक्ख्या पद्धर दी गल करा तो बहुत ही घाटे दे विच सिक्ख्या पद्धर जा रहा, सो एक चंगा उपराला ए जोड़े वालों किया जा रहा, मोगे शहर के ट्यूशन सेंटर चलाते हैं, सो 40 तो 50 बच्चे एज अ प्रेजेंट आई जाते हैं, गर्मियों के बच्चों की गिणती होर भी होंगी है, टाइम शड्यूल के हिसाब न बच्चे इतने आते हैं, सो असी भी यही बेनती करते हैं माता पिता बच्चों के कि इतने अपने बच्चों लैके आओ, तो जरूर एक बार विजिट करो मैम दे कोले, देखो इत्थे माहौल बड़ा अच्छा हैगा बच्चों के लिए, बच्चे ऑटोमैटिकली पढ़न नू जी करते, जिहड़े बच्चे कहिंदे ना असीं नहीं पढ़ना हैगा स्कूल, जिन्हां दा मन उतर जांदा पढ़ाइयां, एक बार इत्थे ले आओ माहौल देख के ही सारी उन्हां दी कहानी बदल जानी है, सो उम्मीद करते हैं वीडियो तुहानू चंगी लगी होगी, जे चंगी लगी है शेयर जरूर कर दिओ, इसे तरह दी होर भी नवी नवी वीडियोज़ तुहाडे नाल सांझी करदे रहांगे, उदों तक हसदे रहो वसदे रहो देखदे रहो रहमत टीवी, धन्यवाद।